हाँ जी, सत श्री अकाल जी, सलाम जी, नमस्ते जी। काफ़ी दिनों बाद मुलाकात हुई है। असल च मैं बिजी बहुत सगा, बिजी इन्हां दिनां च काम बहुत सगे। फरवरी महीना बहुत ज़्यादा बिजी सगा। एक होर वो भी तुहानूं दसदा भी होर किस गल च बिजी सगा। तो तुसीं देखी होनी गड्डी निसान दी, आ मेरी पुरानी गड्डी है टाटा दी, गड्डी नवी ली है। ये थानू गड्डी भी मैं दिखालदा आ। असल दे विच लैणी क्यों पई नवी गड्डी, तो मेरी पुरानी वधिया चलती सी वैसे। तो गड्डी असल च थोड़ी जी प्रॉब्लम आती सी। मेरे फादर साहब की अख की सर्जरी फिर दोबारा तो हुई है, पहला हुई सी तो दोबारा हुण वो कहिंदे भी परदा डिग गया अख का, फिर दोबारा सर्जरी हुई है। वह तीन चार दिन मैं PGI चंडीगढ़ हुई है पर सर्जरी, तो उत्थे बिजी रहा। तो फिर गड्डी मेरी आ टाटा की जिहड़ी गड्डी है ना, ये बिच थोड़ी जी प्रॉब्लम करन लग पई सी। फिर असी मौके पर एकदम ही गड्डी फिर कढ़ाई हैगी, निसान की कढ़ा ली, क्योंकि कई बार एमरजेंसी कितने जाना पै गया तो फिर पुरानी गड्डी धोखा दे सकती है। तो फिर वो गड्डी फिर यो कढ़ाई है, मैं थोनों दिखाना गड्डी यो। यो मिनी SUV है, तो छोटी गड्डी है, पर जिदा उड़िया हूँ आदि है थानू भी पता ही है। तो यो सानू बजट मॉडल ही है, बजट मॉडल ही ले आया। तो ठीक है, वैसे मैनू ठीक लगी है, मेरे लिए जिदा फैमिली दे लई वधिया है, तो कोई प्रॉब्लम नहीं। बहुती बड़ी गड्डी भी मैनू लोड़ नहीं, क्योंकि असी बहुते बंदे तो है नहीं घर च। तो आ मेरी पुरानी गड्डी खड़ी है टाटा दी, इंडिका विस्टा। तो ये गड्डी ने मेरा बड़ा साथ दिता, तकरीबन यो 10 साल नहीं 11 साल 11 साल हो गए है इस गड्डी नू टाटा दी नू। मैं 2011 च लई सी, ते जादी बहुत वधिया चलती है, हजे भी वधिया चलती है। माड़ी मोटी डीजल ते है यो, आ नवी गड्डी पेट्रोल ते लई है। जादी यो गड्डी थोड़ी बहुती चलो डीजल ते इदां है भी पैसे तो देने पैंदे है रिपेयर दे। तो पेट्रोल हुण डीजल और पेट्रोल का रेट इंडिया च तकरीबन एको जिहा ही हो गया है, इस करके फिर पेट्रोल ही लै ली गड्डी। तो गड्डी की पिकअप ठीक है। गड्डी मैं हुण अज चंडीगढ़ गया सी PGI, अज अपॉइंटमेंट सी डॉक्टर कोल, ते गड्डी अज इहदे च गए सी तां वधिया है पिकअप। पर इंजन की पावर इच 3 सिलेंडर इंजन है, पेट्रोल इंजन 1000 CC का। तो जी आ गड्डी है मेरे को टाटा की पुरानी, ये है मेरे ख्याल 1300 CC का, पता नहीं 1250 पता नहीं 1300 CC का डीजल इंजन है। पर मैं चला के दो देखिया, मैनू ये ज़्यादा पावरफुल लगी आ टाटा की, इहदा इंजन ज़्यादा पावरफुल है। इहदे नालों चला के पता लग जाता बंदे नूं, जद एक्सीलेटर ते पैर रखता भी किहड़ा पावरफुल किहड़ी गड्डी है। पर चलो असल च जरूरत हो गई सी, जरूरी सगा। वैसे मैं लैण दा मैं लैनी तो चाहता नहीं, चलती सी गड्डी, मैं कहा छड्डो परे। पर फिर भी मैनूं लग्या भी यार पुरानी गड्डी कितें धोखा दे गई तां कम एवें खराब हो जाऊंगा। इहदा फोन आता, एक मिनट होल्ड रखियो, फोन आया किसी का, वीडियो मैं बंद कर दिना। हैलो, आ 2-4 दिन हुए गड्डी लियांदी नूं, कल गए सीगे मत्था टेकण आनंदपुर साहब कीर्तपुर साहब। तो पहला असी गए कीर्तपुर साहब, बाबा गुरदित्ता जी दे मत्था टेकया, प्रसाद उत्थे कराया, क्योंकि इदां है भी जदों गड्डी लियाई दी है जां कोई चीज़ बनाई दी है, कोई भी खुशी वाली चीज़ होंदी है तां रब दा नाम पहला जरूरी है। ठीक है जी, बैठे एडा धार्मिक मैं है नहीं, पर फिर भी रब का नाम जरूरी है।
ਉਹ ਤੋਂ ਬਾਅਦ ਫਿਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਮਜ਼ਾਰ 'ਤੇ ਗਏ, ਉਹਨਾਂ ਦੀ ਜਗ੍ਹਾ 'ਤੇ, ਉੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਆ ਗਏ, ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਉੱਥੇ ਮੱਥਾ ਟੇਕਿਆ। ਮੇਰੇ ਨਾਲ ਮੇਰੀ ਫਾਦਰ, ਮਦਰ ਅਤੇ ਮੇਰੀ ਵਾਈਫ, ਮੇਰੀ ਬੇਟੀ ਸਾਰੇ ਸੀਗੇ, ਅਤੇ ਉੱਥੇ ਮੱਥਾ ਮੁੱਥਾ ਟੇਕ ਕੇ ਐਨ ਚੰਗੀ ਤਰ੍ਹਾਂ ਫਿਰ ਅਸੀਂ ਵਾਪਸ ਆਏ ਸੀ। ਕੱਲ੍ਹ ਸੰਡੇ ਸੀਗਾ ਤਾਂ ਮੈਂ ਵੀਡੀਓ ਨਹੀਂ ਬਣਾ ਸਕਿਆ। ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ, ਮੈਂ ਕਿਹਾ ਚਲੋ ਵੀਡੀਓ ਥੋੜ੍ਹੀ ਜਿਹੀ ਬਣਾ ਦਿਆਂ। ਅਤੇ ਮੈਨੂੰ ਵੈਸੇ ਓਵਰਆਲ ਫੀਚਰਸ ਇਹਦੇ ਅੱਛੇ ਲੱਗੇ ਆ। ਨਿਸਾਨ ਦੀ ਮੈਗਨਾਈਟ ਹੈ ਗੱਡੀ ਮਾਡਲ, ਅਤੇ ਅੰਦਰੋਂ ਵੀ ਇਹਦਾ ਜੋ ਡੈਸ਼ਬੋਰਡ ਹੈ, ਅੰਦਰਲਾ ਇੰਟੀਰੀਅਰ ਵਧੀਆ ਹੈ। ਬੇਸ ਮਾਡਲ ਲਿਆ ਮੈਂ, ਟੋਪ ਮਾਡਲ ਨਹੀਂ ਲਿਆ। ਜਿਹੜੀ ਐਕਸੈਸਰੀਜ਼ ਹੈ ਉਹ ਬਾਹਰੋਂ ਪਵਾਈ ਹੈ, ਅਤੇ ਵੀਲ ਉਹ ਜਿਹੜੇ ਆਹ ਕਿਹੜੇ ਹੁੰਦੇ ਆ ਯਾਰ, ਅਲੋਏ ਵੀਲ ਜਾਂ ਹੋਰ ਕੋਈ ਵੀ ਜਿੰਨੀਆਂ ਵੀ ਐਕਸੈਸਰੀਜ਼ ਸੀਗੀਆਂ, 40,000 ਦੀਆਂ ਐਕਸੈਸਰੀਜ਼ ਪਈਆਂ ਹੈ। ਅਤੇ ਆਰ ਸੀ ਮੇਰੇ ਹਿਸਾਬ ਨਾਲ 45 ਦੇ ਨੇੜੇ ਤੇੜੇ ਬਣ ਜਾਏਗੀ, 45 ਜਾਂ 50 ਦੇ ਨੇੜੇ ਤੇੜੇ। ਪਰ ਮੈਂ ਇੱਕ ਗੱਲ ਹੋਰ ਦੇਖੀ ਆ, ਸਾਡੇ ਇੱਥੇ ਟੈਕਸ ਬਹੁਤ ਹੈ ਪੰਜਾਬ 'ਚ, ਚੰਡੀਗੜ੍ਹ 'ਚ ਘੱਟ ਟੈਕਸ ਹੈ। ਚੰਡੀਗੜ੍ਹ ਤੋਂ ਮੈਂ ਲੈ ਕੇ ਆਇਆ ਗੱਡੀ, ਇਹੋ ਖਰੀਦੀ ਚੰਡੀਗੜ੍ਹ ਤੋਂ ਹੈ। ਚੰਡੀਗੜ੍ਹ 'ਚ ਆਰ ਸੀ ਬਣਦੀ ਹੈਗੀ 25,000 ਦੀ, ਇੱਥੇ 45 ਤੋਂ 50,000 ਦੀ, ਡਬਲ ਹੈ। ਮਤਲਬ ਉੱਥੇ 5-6% ਲੱਗਦਾ ਟੈਕਸ, ਇੱਥੇ 10% ਹੈ। ਪੰਜਾਬ ਵਾਲੇ ਤਾਂ ਤਕਰੀਬਨ ਕੈਪਟਨ ਕਰ ਗਿਆ ਪਿਛਲੀ ਸਰਕਾਰ, ਲੋਕਾਂ ਦੀ ਛਿੱਲ ਲਾਉਣ 'ਤੇ ਪਿਓ ਹੈ। ਅਤੇ ਚਲੋ ਛੱਡੋ, ਇਹ ਤਾਂ ਗੱਲਾਂ ਜਿਹੜੀਆਂ ਹੈਗੀਆਂ ਹੈਗੀਆਂ ਹੀ ਹੈ। ਅਤੇ ਮੈਂ ਰੱਬ ਦਾ ਸ਼ੁਕਰ ਅਦਾ ਕਰਦਾ ਹਾਂ ਕਿ ਗੱਡੀ ਮੈਨੂੰ ਇਹ ਬਖਸ਼, ਇਹੋ ਸ਼ੁਕਰਾਨਾ ਅਦਾ ਕਰਦਾ ਹਾਂ ਗੱਡੀ ਲਈ, ਠੀਕ ਹੈ ਨਾ। ਅਸੀਂ ਤਾਂ ਮਿਹਨਤ ਕਰਦੇ ਹਾਂ, ਜੋ ਕੁਛ ਕਰਦੇ ਹਾਂ ਕੰਮ, ਪਰ ਜੋ ਦਾਤਾਂ ਆ ਜਿਹੜੀਆਂ ਹੈ, ਇਹ ਪਰਮਾਤਮਾ ਦਾ ਬਹੁਤ ਯੋਗਦਾਨ ਹੈ। ਅਤੇ ਗੱਡੀ ਅੱਧੀ ਅੱਧੇ ਕੈਸ਼ ਦਿੱਤਾ ਸੀ, ਅੱਧਾ ਕੁ ਲੋਨ ਕਰਾਇਆ ਹੈ, ਕਿਉਂਕਿ ਸਾਰਾ ਤਾਂ ਲੋਨ ਸਾਰਾ ਕੈਸ਼ ਦੇ ਨਹੀਂ ਸਕਦਾ ਸੀ, ਅਤੇ ਕਾਫੀ ਲੋਨ ਨੂੰ 2-3 ਦਿਨ ਲੱਗ ਗਏ, ਉਹਦੇ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ ਗੱਡੀ। ਨਹੀਂ, ਬੁੱਕ ਤਾਂ ਮੈਂ ਪਹਿਲਾਂ ਦੀ ਕਰਾਈ ਹੋ ਸੀ, ਅਤੇ ਮੈਨੂੰ ਵਧੀਆ ਲੱਗੀ ਹੈ। ਬਾਕੀ ਹਰੇਕ ਦੀ ਆਪਣੀ ਆਪਣੀ ਪਸੰਦ ਹੈ, ਕਿਉਂਕਿ ਮੈਂ 2-3 ਗੱਡੀਆਂ ਪਹਿਲਾਂ ਦੇਖੀਆਂ, ਮੈਨੂੰ ਇਹ ਗੱਡੀ ਵਧੀਆ ਲੱਗੀ ਸੀ। ਇੱਕ ਟਾਟਾ ਦੀ ਆਉਂਦੀ ਆ ਪੰਚ, ਇੱਕ ਨਿਸਾਨ ਨਹੀਂ ਰਿਨੋਲਟ ਦੀ ਕਾਈਗਰ, ਪਰ ਮੈਨੂੰ ਇਹ ਇਹਦੀ ਜਿੱਦਾਂ ਲੁੱਕ ਵਧੀਆ ਲੱਗੀ ਆ, ਗਰਿੱਲ ਮੋਰਲੀ ਬੜੀ ਵਧੀਆ ਲੱਗਦੀ ਆ ਥੋੜ੍ਹੀ। ਬਾਕੀ ਹਰੇਕ ਦੀ ਆਪਣੀ ਆਪਣੀ ਪਸੰਦ ਆ, ਕਿਸੇ ਨੂੰ ਕੁਛ ਵੀ ਲੱਗੇ। ਪਰ ਮੈਂ ਇੰਨਾ ਕਹਿੰਦਾ ਹੈ ਵੀ ਆਹ ਗੱਡੀ ਬਹੁਤ ਵਧੀਆ ਹੈ। ਇਹਦਾ ਅਸਲ 'ਚ ਇੰਜਣ ਕਰਕੇ ਲਈ ਸੀ ਅਸੀਂ, ਇੰਜਣ ਇਹਦੇ ਵਿੱਚ ਫੀਏਟ ਦਾ ਹੈ, ਫੀਏਟ ਦਾ ਡੀਜ਼ਲ ਇੰਜਣ ਹੈ, ਕੁਆਡਰ ਜੈੱਟ। ਹੁਣ ਵੀ 11 ਸਾਲ ਹੈ, ਹੁਣ ਵੀ ਜਦੋਂ ਪੈਡਲ 'ਤੇ, ਰੇਸ ਪੈਡਲ 'ਤੇ ਪੈਰ ਰੱਖੀਦਾ ਨਾ, ਉੜਦੀ ਜਾਂਦੀ ਹੈ। ਅਤੇ ਜਿਹਨੇ ਜਿਹਨੇ ਲਈਆਂ ਉਹਨਾਂ ਨੂੰ ਪਤਾ ਆ ਇਹ ਕੁਆਡਰ ਜੈੱਟ ਜਿਹੜੇ ਇੰਜਣ ਵਾਲੀ ਗੱਡੀ ਹੈ। ਅਤੇ ਇਹ ਦੇਣੀ ਨਹੀਂ ਹੈਗੀ ਗੱਡੀ ਕਿਸੇ ਨੂੰ ਵੀ, ਕਿਉਂਕਿ 11 ਸਾਲ ਪੁਰਾਣੀ ਦਾ ਮੁੱਲ ਵੀ ਨਹੀਂ ਮਿਲਣਾ ਕੋਈ। ਅਤੇ ਮੈਂ ਕੰਮ 'ਤੇ ਜਾਣ ਲਈ ਰੱਖ ਲੈਣੀ ਆ, ਜਿੱਦਾਂ ਬੰਦਾ ਲੋਕਲ ਚਲਾਉਂਦਾ ਆ, ਕਿਤੇ ਇੱਥੇ ਆਸ ਪਿੰਡ ਜਾਣਾ ਜਾਂ ਇੱਧਰ ਜਾਣਾ ਜਾਂ ਲੋ ਕਿਤੇ ਵੀ ਜਾਣਾ ਆ, ਤਾਂ ਲੋਕਲ ਲਈ ਇਹ ਵਧੀਆ ਰਹੇਗੀ। ਅਤੇ ਹੋਇਆ ਇਹਨੂੰ ਕੁਛ ਨਹੀਂ ਹੈਗਾ, ਅਤੇ ਬਸ ਠੀਕ ਹੈ। ਅਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ 'ਚ, ਕੁਛ ਬਣਾਵਾਂਗੇ ਹੋਰ ਕੰਟੈਂਟ, ਕਿਉਂਕਿ ਟਾਈਮ ਦੀ ਕਮੀ ਕਰਕੇ ਮੈਂ ਨਹੀਂ ਕਰ ਸਕਿਆ। ਅਜੇ ਵੀ ਕੰਮ ਮੇਰੇ ਕੋਲ ਹੁਣ ਬਹੁਤ ਜ਼ਿਆਦਾ ਪੈਂਡਿੰਗ, ਹੋਰ ਜ਼ਿਆਦਾ ਪੈਂਡਿੰਗ ਹੋ ਗਿਆ ਹੈ। ਮੈਨੂੰ ਲੱਗਦਾ ਮੇਰਾ ਮਾਰਚ ਮਹੀਨਾ ਦੱਬ ਕੇ ਲੱਗ ਜਾਣਾ ਇਸ ਵਾਰੀ, ਅਤੇ ਦੇਖਦੇ ਹਾਂ ਫਿਰ ਕੀ ਬਣਦਾ ਹੈ। ਅਤੇ ਅਪ੍ਰੈਲ ਤੋਂ ਬਾਅਦ ਥੋੜ੍ਹਾ ਜਿਹਾ ਵਿਹਲ ਮਿਲ ਜਾਂਦਾ ਹੈ, ਫਿਰ ਕਰਦੇ ਹਾਂ ਕੁਛ ਨਾ ਕੁਛ ਨਵੀਂ ਚੀਜ਼। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ, ਦੱਸਿਓ ਗੱਡੀ ਕਿੱਦਾਂ ਦੀ ਲੱਗੀ ਆ ਤੁਹਾਨੂੰ, ਠੀਕ ਹੈ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ ਜੀ।